जी की कल जयंती है, प्रकाश उत्सव है। उस सिलसिले जलंधर दे विच बड़ी मन्नी परमन्नी शोभा यात्रा पूरे देश दे विच जानी जाती है। मैनू बड़ी खुशी है, खुशकिस्मत हाँ कि मैनू उन्होंने सद्दा पत्र इत्थे दित्ता। तां मैं जदों घर आए सीगे मैं उदों भी कहा सीगा कि मैं जरूर आऊंगा। भगवान वाल्मीकि जी जिन्हां ने रामायण वर्गे अमर ग्रंथ की रचना की, सारी दुनिया दे विच समाजिक मर्यादावां मानवता ते शांति का सुनेहा देने वाली जिहड़ी रामायण है, दुनिया के कोने कोने च बहुत सारिया भाषावां दे विच जिहड़ी है रामायण दे ट्रांसलेशन हुई है। और संस्कृत के पहले कवि सन भगवान वाल्मीकि जी, उन्होंने संस्कृत के पितामा भी कहा जाता है। तो उन्होंने जिथे शांति की मानवता की गल की, उथे जिहड़े अधर्मी लोग ने उन्होंने विरुद्ध युद्ध की भी व्याख्या की। मर्यादा पुरुषोत्तम भगवान राम जी की सारी जीवनी जिहड़ी है वह असीं तां छोटे छोटे हुंदे सीगे जदों टीवी ते रामायण देखदे सी, तां उदों तां इह सीगा कि ट्रैक्टर जिहड़े उहदियां डायनमो जां बैटरियां वरतदे सी क्योंकि लाइट ना चली जावे किते। ऐतवार नूं 9:30 बजे लोकी अपने समाजिक फंक्शन भी रोक लैंदे सी, बरातां भी रुक जांदियां सी कि जां फिर इह कहा जांदा सी कि जिथे बरात पहुंचेगी उत्थे टीवी का प्रबंध किया जाए कि रामायण देखनी है। सो सब साडी जिहड़ी पंजाब दी सांझीवालता इह है कि इत्थे भी अज ने भी इत्थे लोक आए ने, इत्थे भी हर धर्म का बंदा खड़ा है। असी फुलवाड़ियां, असी गुलदस्ता, और गुलदस्ता उही चंगा लगता जिहदे च हर रंग का ते हर सुगंध का फुल होवे। इक्को रंग का इक्को रंग के फुलां का गुलदस्ता तुसीं ज्यादा देर देख नहीं सकते। सो साडे पंजाब का यह खूबी है कि सारे धर्मां दा असीं सत्कार करदे आं। साडियां हनुमान जयंतियां सांझियां ने, साडे भगवान बहाम महर्षि वाल्मीकि जयंतियां सांझियां ने, साडे गुरपुरब सांझे ने, साडियां ईदां सांझियां ने, साडियां संगरांदां सांझियां ने। सो यही साडी जिहड़ी सोच है पंजाब दे विच जिहड़ी है साडी भाईचारक सांझ है वह कायम भी रखनी है। ते पंजाब दे नाल तां भगवान वाल्मीकि जी का बहुत गूढ़ा संबंध है। लवकुश जी की जिहड़ी मुढ़ली सिक्ख्या अमृतसर साहब विखे राम तीर्थ बड़ा वड्डा मंदिर है, मैं उत्थे जा रहा, कल नूं मैं उत्थे जाऊंगा, हुण मैं अज उत्थे जाके रहूंगा, कल नूं मैं उत्थे दर्शन करूंगा। ते लखां लोग उत्थे आके दर्शन करदे आ। सो साडा फर्ज बनता है बतौर गौरमेंट के तौर पर भी, एक इंसानियत के तौर पर भी, कि वाल्मीकि समाज नूं जिस तरह इस वेले मेरी सारी कैबिनेट है जलंधर तो महेंद्र भगत जी, डॉक्टर रवजोत जी, बलकार जी, साडे हरभजन सिंह ईटीओ जंडियाले तो, और सारी जिहड़ी वाल्मीकि जिहड़ी सभा है वह खड़ी है, जिहड़े हर किन्ने दिनों तो लगे होणगे इस शोभा यात्रा की तैयारी करने लई अपने काम छड्ड के। और सब तो वड्डी गल जलंधर की वह शख्सियत जिहड़ी हर धार्मिक फंक्शन से हर खुशी गमी के मौके से उन्होंने परिवार का कोई ना कोई मैंबर तुहानू मिल जाता है। मेरी मुराद है अविनाश जी जिहड़े इस शहर की मैं कहना लाइफ लाइन जिहड़ी है वह हैगे ने, कल्ला बिजनेसमैन नहीं हैगे, अखबार नहीं चलाउंदे, वह रफ्तार ने इस शहर की। सो जिथे भी मैं तो जलंधर जदों भी आया मैं तो दुगुना तिगुना प्यार मिले, चाहे बाई इलैक्शन चाहे हुई है MP की, चाहे बाई इलैक्शन होवे जलंधर वैसे दी, चाहे कोई वैसे कोई फंक्शन, चाहे खेडां दे किसे प्रोग्राम ते आईए, जलंधर वाले जिहड़े ने ओ हमेशा बद चढ़ के प्यार दिंदे आ, और इसे प्यार की उम्मीद भी रखते हैं। और चंदन जो तुसी गल कही है कि आपां जिहड़ा सफाई सेवकां वाला खासतौर ते सीवरेज असीं बाहरों मशीनां मंगा लईआं ने, हुण ओ जमाने लद गए कि सीवरेज दे विच उतर के सफाइया करिए, तो यह नहीं पक्का पता गैस जी सानू उपर आन देगी ज ना,
ਉਹ ਮਤਲਬ ਚੰਨ ਤੇ ਦੁਨੀਆ ਚੜ ਗਈ, ਅਸੀਂ ਸੀਵਰੇਜ ਚ ਵੜੇ ਫਿਰਦੇ ਹਾਂ ਅਜੇ। ਸੋ ਸਾਨੂੰ ਅਪਡੇਟ ਕਰਨਾ ਪਊਗਾ ਇਹ। ਔਰ ਉਸ ਕੱਚੇ ਮੁਲਾਜ਼ਮਾਂ ਦੀ ਗੱਲ ਕੀਤੀ ਹੈ, ਤੁਸੀਂ ਉਸ ਕਮੇਟੀ ਦੇ ਮੈਂਬਰ ਵੀ ਹੋ, ਤੁਸੀਂ ਸਫਾਈ ਕਮਿਸ਼ਨ ਦੇ ਚੇਅਰਮੈਨ ਹੋ, ਪਰ ਜਿਹੜੀ ਕਮੇਟੀ ਨੇ ਫਾਈਨਲ ਕਰਨਾ ਕਿ ਉਹਨਾਂ ਦੀ ਜਿਹੜੀ ਉਹਨਾਂ ਦਾ ਰੂਲਸ ਐਂਡ ਰੈਗੂਲੇਸ਼ਨ ਕੀ ਹੋਣਗੇ, ਉਹਦੇ ਚ ਤੁਸੀਂ ਮੈਂਬਰ, ਤੁਸੀਂ ਮੈਨੂੰ ਲਿਆ ਕੇ, ਕਿਉਂਕਿ ਦੇਖੋ ਸਮੱਸਿਆ ਜਿੱਥੇ ਹੁੰਦੀ ਹੈ ਉਹਦਾ ਹੱਲ ਵੀ ਉੱਥੇ ਹੀ ਹੁੰਦਾ। ਤੁਹਾਨੂੰ ਜ਼ਿਆਦਾ ਪਤਾ ਹੈ ਕਿ ਕੀ ਹੋ ਸਕਦਾ। ਤਾਂ ਮੈਂ ਇੱਥੇ ਜਲੰਧਰ ਇਲੈਕਸ਼ਨ ਵੇਲੇ ਮੈਨੂੰ ਮਿਲੇ ਸੀਗੇ ਜਿਹੜੇ ਸਫਾਈ ਸੇਵਕ ਸਾਰੇ, ਮੈਂ ਉਹਨਾਂ ਨੂੰ ਪੁੱਛਿਆ ਸੀ ਤੁਸੀਂ ਦੱਸੋ ਕੀ ਚਾਹੁੰਦੇ ਹੋ। ਸਰਕਾਰਾਂ ਦਾ ਕੰਮ ਹੈ ਉਹ ਸਹੂਲਤਾਂ ਦੇਣਾ, ਅਸੀਂ ਕੋਈ ਕਪੜੇ ਤਾਂ ਕਰਨੇ ਨੀ, ਭ੍ਰਿਸ਼ਟਾਚਾਰ ਤਾਂ ਕਰਨਾ ਨੀ, ਅਸੀਂ ਤਾਂ ਇਹ ਹੈ ਕਿ ਇੱਕ ਇੱਕ ਰੁਪਈਆ ਲੋਕਾਂ ਦਾ ਲੋਕਾਂ ਦੀ ਲੱਗੇ, ਜੇ ਜ਼ਰੂਰਤਮੰਦ ਤੇ ਲੱਗੂਗਾ ਤਾਂ ਜ਼ਿਆਦਾ ਪੁੰਨ ਹੋਊਗਾ। ਸੋ ਇਸ ਕਰਕੇ ਅੱਜ ਦੀ ਸ਼ੋਭਾ ਯਾਤਰਾ ਦੀ ਬਹੁਤ ਬਹੁਤ ਵਧਾਈ ਹੈ, ਔਰ ਕੱਲ ਦੀ ਪ੍ਰਕਾਸ਼ ਉਤਸਵ ਦੀ। ਔਰ ਇੱਕ ਹੋਰ ਗੱਲ, ਮੈਂ ਆਪਣੇ ਆਪ ਨੂੰ ਹੋਰ ਬਹੁਤ ਕਿਸਮਤ ਵਾਲਾ ਸਮਝਦਾ ਇਸ ਵਾਰ ਕਿ ਕੱਲ ਨੂੰ ਜਿਹੜਾ ਪ੍ਰਕਾਸ਼ ਉਤਸਵ ਹੈ ਤੇ ਨਾਲ ਨਾਲ ਮੇਰਾ ਜਨਮ ਦਿਨ ਵੀ ਕੱਲ ਆਈ ਹੈ। ਮੈਂ ਤਾਂ ਆਪਣੇ ਆਪ ਨੂੰ ਇਸ ਕਿਸਮਤ ਵਾਲਾ ਸਮਝਦਾ ਕਿ ਨਾਲ ਤਾਂ ਮੱਥਾ ਟੇਕੂੰਗਾ ਸਾਰੀ ਦੁਨੀਆ ਭਗਵਾਨ ਵਾਲਮੀਕਿ ਜੀ ਦੀ ਜਿਹੜੀ ਜੈਅੰਤੀ ਮਨਾਊਗੀ, ਤੇ ਇਹ ਕੁਦਰਤੀ ਕਦੇ ਕਦੇ ਕਲੈਸ਼ ਹੋ ਜਾਂਦਾ। ਨਹੀਂ ਤਾਂ ਨਹੀਂ ਮੇਰਾ ਮਤਲਬ ਮੇਰਾ ਦਿਨ ਕੱਲ ਵਾਲੇ ਦਿਨ ਵੱਡੇ ਦਿਨ ਨਾਲ ਰਲ ਗਿਆ। ਨਹੀਂ ਮੇਰਾ ਜਨਮ ਦਿਨ ਕੋਈ ਬਹੁਤਾ ਵੱਡਾ ਨਹੀਂ, ਐਡੀ ਅਸੀਂ ਤਾਂ ਆਮ ਜੇ ਘਰਾਂ ਚ ਆਏ ਹੋਏ ਹਾਂ ਤੇ ਤੁਸੀਂ ਖਾਸ ਬਣਾਉਣ ਵਾਲੇ ਹੋ। ਤੇ ਇਹਨਾਂ ਦਾ ਆਸ਼ੀਰਵਾਦ ਜਿਹੜਾ ਗੁਰੂਆਂ ਦਾ, ਪੀਰਾਂ ਦਾ, ਰਿਸ਼ੀਆਂ ਦਾ, ਮੁਨੀਆਂ ਦਾ, ਉਹ ਪੰਜਾਬ ਦੀ ਧਰਤੀ ਨੂੰ ਪਹਿਲਾਂ ਹੀ ਪ੍ਰਾਪਤ ਹੈ। ਬਸ ਉਹਨਾਂ ਤੇ ਕਦਮ ਚਿੰਨ੍ਹਾਂ ਤੇ ਥੋੜਾ ਥੋੜਾ ਚੱਲ ਲਈਏ ਤਾਂ ਪੰਜਾਬ ਵਰਗੀ ਕੋਈ ਧਰਤੀ ਹੈ ਨੀ, ਪੰਜਾਬ ਵਰਗਾ ਕਿਤੇ ਮੌਸਮ ਹੈ ਨੀ, ਪੰਜਾਬ ਵਰਗੇ ਕਿਤੇ ਲੋਕ ਹੈ ਨੀ। ਦਾਨੀ ਲੋਕ ਹਾਂ, ਗੱਲ ਗੱਲ ਤੇ ਅਸੀਂ ਦੂਜੇ ਦੀ ਮਦਦ ਕਰਦੇ ਹਾਂ। ਕਿਤੇ ਵੀ ਚਾਹੇ ਕਿਤੇ ਵੀ ਦੁਨੀਆਂ ਤੇ ਕੋਈ ਭੀੜ ਪੈ ਜਾਏ, ਸਭ ਤੋਂ ਪਹਿਲਾਂ ਸਾਡੇ ਬੰਦਿਆਂ ਦੇ ਹੱਥ ਆਉਂਦੇ ਆ ਹੈਲਪ ਵਾਸਤੇ, ਚਾਹੇ ਲੰਗਰ ਲਾਉਣਾ ਹੋਵੇ, ਚਾਹੇ ਕਿਤੇ ਕੋਈ ਕਿਤੇ ਸ਼ੋਭਾ ਯਾਤਰਾ ਕੱਢਣੀ ਹੋਵੇ, ਚਾਹੇ ਕਿਤੇ ਕੋਈ ਕਿਸੇ ਕਿਸਮ ਦੀ ਵੀ ਇਨਸਾਨੀਅਤ ਦੀ ਲੋੜ ਪੈ ਜਾਏ ਤਾਂ ਪੰਜਾਬੀ ਆਪਾਂ ਜਿਹੜੇ ਮੂਹਰੇ ਰਹਿੰਦੇ ਹਾਂ। ਔਰ ਇੱਕ ਗੱਲ ਮੈਂ ਇਹ ਵੀ ਕਹਿਣਾ ਹੁੰਦਾ ਕਿ ਕਈ ਹੈਗੇ ਆ ਜਿਹੜੇ ਧਰਮਾਂ ਦੇ ਨਾਂ ਤੇ ਕੋਈ ਕਰਦੇ ਆ ਰਾਜਨੀਤੀਆਂ, ਅਸੀਂ ਉਹਨਾਂ ਚੋਂ ਨਹੀਂ ਹੈਗੇ। ਅਸੀਂ ਤਾਂ ਕੰਮਾਂ ਵਾਲੇ ਹਾਂ, ਅਸੀਂ ਤਾਂ ਸਕੂਲਾਂ ਵਾਲੇ ਹਾਂ, ਹਸਪਤਾਲਾਂ ਵਾਲੇ ਹਾਂ, ਮੁਹੱਲਾ ਕਲੀਨਿਕਾਂ ਵਾਲੇ ਹਾਂ, ਅਸੀਂ ਇਨਫਰਾਸਟ੍ਰਕਚਰ ਵਾਲੇ ਹਾਂ, ਬਿਜਲੀ ਵਾਲੇ ਹਾਂ, ਉਹ ਸਭ ਦੀ ਲੋੜ ਹੈ। ਅਸੀਂ ਰੋਜ਼ਗਾਰ ਵਾਲੇ ਹਾਂ, ਉਹ ਸਭ ਦੀ ਲੋੜ ਹੈ। ਸੋ ਕੌਮ ਕੋ ਕਬੀਲੋ ਮੇ ਮਤ ਬਾਂਟੀਏ, ਲੰਬੇ ਸਫ਼ਰ ਕੋ ਮੀਲੋ ਮੇ ਮਤ ਬਾਂਟੀਏ, ਇੱਕ ਬਹਿਤਾ ਦਰਿਆ ਹੈ ਮੇਰਾ ਭਾਰਤ ਦੇਸ਼, ਇਸਕੋ ਨਦੀਓ ਔਰ ਝੀਲੋ ਮੇ ਮਤ ਬਾਂਟੀਏ। ਸੋ ਮੈਂ ਇਸ ਫੁਲਵਾੜੀ ਨੂੰ ਸਜਦਾ ਵੀ ਕਰਦਾ ਤੇ ਪ੍ਰਬੰਧਕੀ ਕਮੇਟੀ ਦਾ ਮੈਂ ਧੰਨਵਾਦ ਕਰਦਾ ਕਿ ਮੇਰੇ ਵਰਗੇ ਨਿਮਾਣੇ ਨੂੰ ਐਡੇ ਵੱਡੇ ਮਹਾਰਿਸ਼ੀ ਵਾਲਮੀਕ ਜੀ ਦੀ ਜੈਅੰਤੀ ਦੇ ਪ੍ਰਕਾਸ਼ ਜਿਹੜੀ ਸ਼ੋਭਾ ਯਾਤਰਾ ਉਹਦੇ ਵਾਸਤੇ ਮੈਨੂੰ ਬੁਲਾਇਆ ਤੁਸੀਂ ਇੱਥੇ। ਹੁਣ ਮੈਂ ਇੱਥੋਂ ਅੰਮ੍ਰਿਤਸਰ ਜਾਊਂਗਾ ਤੇ ਕੱਲ ਨੂੰ ਮੈਂ ਅੰਮ੍ਰਿਤਸਰ ਰਾਮ ਤੀਰਥ ਮੱਥਾ ਟੇਕੂੰਗਾ। ਸੋ ਮੇਰੇ ਵੱਲੋਂ ਜਦੋਂ ਤੁਸੀਂ ਬੁਲਾਓਗੇ ਮੈਂ ਹਾਜ਼ਰ ਹੋਊਂਗਾ ਜੀ, ਤੁਸੀਂ ਜਿਵੇਂ ਕਹੋਗੇ, ਕਿਉਂਕਿ ਕੋਰਟ ਲੱਗਿਆ ਹੋਇਆ ਤਾਂ ਕਰਕੇ ਤੁਸੀਂ ਜਿਵੇਂ ਤੁਸੀਂ ਮੈਨੂੰ ਤੁਸੀਂ ਲਿਖ ਕੇ ਦੇ ਦੋਗੇ। ਚੰਦਨ ਹੈ, ਅਵਿਨਾਸ਼ ਜੀ ਖੜੇ ਹੈ, ਤੁਸੀਂ ਖੜੇ ਸਾਰੇ, ਤੁਹਾਡੇ ਜੋ ਚਾਹੀਦਾ, ਚਾਹੇ ਕੋਈ ਚੌਂਕ, ਕੋਈ ਭਗਵਾਨ ਵਾਲਮੀਕਿ ਜੀ ਦੇ ਨਾਂ ਤੇ ਚੌਂਕ ਹੈ ਜਾਂ ਕੋਈ ਮੰਦਿਰ ਹੈ ਜਾਂ ਕੋਈ ਕਿਤੇ ਵੀ ਕੁਛ, ਤੁਸੀਂ ਕੁਛ ਕਰਾਉਣਾ। ਮੈਂ ਉਹਨੂੰ ਕਿਸੇ ਲੱਖਾਂ ਚ ਨਹੀਂ ਕਹਿੰਦਾ, ਕਿਉਂਕਿ ਭਗਵਾਨ ਵਾਲਮੀਕਿ ਜੀ ਦੇ ਨਾਂ ਤੇ ਕਿਸੇ ਗ੍ਰਾਂਟ ਨੂੰ ਨਾਪਣਾ ਜਾਂ ਤੋਲਣਾ ਜਾਂ ਮਾਪਣਾ ਇਹ ਮੇਰੇ ਖਿਆਲ ਚ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੋਊਗੀ। ਇਹਨਾਂ ਨੇ ਤਾਂ ਸ੍ਰਿਸ਼ਟੀ ਸਾਜੀ ਹੈ, ਸ੍ਰਿਸ਼ਟੀ ਨੂੰ ਮਾਨਵਤਾ ਦਾ ਸੰਦੇਸ਼ ਦਿੱਤਾ। ਇਹਨਾਂ ਦੇ ਹੀ ਆਸ਼ੀਰਵਾਦ ਨਾਲ ਆਪਾਂ ਇਹਨਾਂ ਕੁਰਸੀਆਂ ਤੇ ਬੈਠੇ ਹਾਂ, ਅਹੁਦਿਆਂ ਤੇ ਬੈਠੇ ਹਾਂ। ਸੋ ਇਹਨਾਂ ਦੇ ਨਾਂ ਤੇ ਤੁਸੀਂ ਇਹਨੂੰ ਮੰਗ ਪੱਤਰ ਨਾ ਕਹੋ, ਇਹਨੂੰ ਹੱਕ ਪੱਤਰ ਕਹੋ। ਹੱਕ ਪੱਤਰ ਇਹ ਹੱਕ ਹੈ ਤੁਹਾਡਾ, ਜਦੋਂ ਤੁਸੀਂ ਕਹੋਗੇ, ਜਿੰਨੇ ਕਹੋਗੇ ਤੁਹਾਡੇ ਲਈ ਹਾਜ਼ਰ ਨੇ। ਔਰ ਇੱਕ ਵਾਰੀ ਫਿਰ ਮੈਂ ਕਹਿਣਾ ਕਿ ਲੋਕੋ ਕੋ ਅਕਸਰ ਕਹਿਤੇ ਸੁਣਾ ਹੈ ਕਿ ਜਿੰਦਾ ਰਹੇ ਤੋ ਫਿਰ ਮਿਲੇਂਗੇ। ਅਵਿਨਾਸ਼ ਜੀ, ਲੋਕੋ ਕੋ ਅਕਸਰ ਕਹਿਤੇ ਸੁਣਾ ਹੈ ਕਿ ਜਿੰਦਾ ਰਹੇ ਤੋ ਫਿਰ ਮਿਲੇਂਗੇ, ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਂਗੇ। ਤੋ ਜਦੋਂ ਮਰਜ਼ੀ ਬੁਲਾ ਲਿਓ, ਹਾਜ਼ਰ ਰਹਾਂਗੇ।